ਲੋ ਗਾਇਸ ਸਾਡੇ ਚਾਚੇ ਨੇ ਖੋਲਿਆ ਸੀ ਇੱਥੇ ਗੁੜ ਬਣਾਉਣ ਵਾਲਾ ਖੋਲਿਆ ਉਹਨਾਂ ਨੇ ਵੀ ਚੱਲ ਗਿਆ ਹੋ ਗਏ 6-7 ਦਿਨ ਮੂਰਤ ਵੀ ਵਧੀਆ ਹੋ ਗਿਆ ਆਪਾਂ ਹੁਣ ਵੇਖਣ ਆਏ ਇਹਨੂੰ ਆਹ ਮਸ਼ੀਨ ਬਣਾਈ ਸੀ ਚ ਨਾ ਖਰਾਬੀ ਕਰਦੀ ਸੀ ਤੇ ਹੁਣ ਟੁੱਟੀ ਪਈ ਹੋਏ ਆਪਾਂ ਵੇਖਦੇ ਆ ਕੀ ਹੋਇਆ ਗੱਲ ਸੁਣਦੇ ਆਪਾਂ ਚੱਲ ਜੂਗੀ ਪੱਕਾ ਕੌਣ ਵੀ ਚੱਲ ਜੂਗੀ ਹੁਣ ਬੈਰਿੰਗ ਨਵੇਂ ਪਾ ਦੇ ਮੈਂ ਵੀ ਐਂ ਕਰੀ ਜਾਊਗੀ ਟੁੱਟਣਾ ਹੀ ਇਹਨੇ ਬਿਲਕੁਲ ਹੁਣ ਇਹਦੇ ਨਾਲ ਕੱਸ ਦਈਏ ਨਾ ਇੰਨੀ ਫਲਟ ਮਾਰਦੀ ਉਹ ਕਿੱਡਾ ਮੋਟੇ ਗਾਡਰ ਨੇ ਉਹਨੂੰ ਵੀ ਨਾਲ ਐ ਲਾਈ ਜਾਂਦੀ